Thank you.
Oh.
Oh,
जग मेला
बच्चों का मैले थाए मैलो खाए फिर मैलो बधाए। गुरबाणी की कुछ गल्ला जीवन में जरूर समझने वाली है। मैल लगती है केडी अजीब गल है, मैल किसी को परवाह नहीं होती। दुख तो उदो होता है जो किसी को धूड़ तो मिट्टी वो मैल प्रवान हो जाए। ऐसे मनुख नु लोग मनुख नहीं आखते, मनुख नहीं आखते, उसको जानवर आखन लग पे। गुरु ने भी आखिया कह लगे ना बड़े पुण दान करे पर फिर भी मैल लग जाए तो फिर वो हाथी है जेड़ा इशनान करके बाहर निकलता, फिर सुंड का फुंकारा मारदा तो मैल पाता। कदा है जिन्हों मैल चंगी लगती, जिथे भुब्बल वेखदा है सुहा वेखदा है मिट्टी वेखदा है उत्थे लिटन लग पैंदा। संसार अंदर मैल इन्नी बलवान हो गई, मैल इन्नी प्रबल हो गई कि मनुख नूं भी मैल चंगी लगन लग गई। मैल चंगी लगन लग बल्कि मैं एक बार एग्जाम्पल दित्ती सी, मैल जिहड़ी है बड़ी चातर है, बड़ी सियाना है, सियानी है। वह कहती है पानी मैल धोंदा, मैं पानी विच ही शामिल हो जाऊंगा तां ही चिक्कड़ बनता। जो मैल पानी भी शामिल पानी धोता है, पर ये हाथ पैर तन दे पानी धोता है उतरस के ओखे पानी ना उतरने ओखे पानी के शामिल हो जाए फिर पला के पला के नहीं उतरे। ठीक है, बस यो हालत हो गई मनुख की। गुरु ने फिर उस मैले निर्मल मनुख की परिभाषा दी। ये लोड़ पी गुरु नानक नूं समझाने दी। कहन लगे जिन्हों मैल चंगी लगे ना समझ लियो ये मनमुख है। लो पंडित नानक सुनो जन भाई, दुनिया के लोग गुरु नानक कुछ कहता है सुन लो समझ लो। कह लगे मनमुख मैले निर्मल होवे मैल ना लगन देवे मल तो बचे समझ लो वह गुरमुख है। गुरमुख ते मनमुख की परिभाषा की थी। कहते संसार के कहने जिन्हों कोई ना कोई
ऐसा मसला समझने वाले संशय पैदा होता है, शक की पैदा होता है। संशय में जो शक्की मनुख हो उनके अंदर दुख ही दुख होता है, किसी से विश्वास नहीं रहता, हर का दिन उनके शंक के बिच भी चंगा नहीं आ, भी चंगा नहीं आ, भी चंगा नहीं, हमेशा दुखी होता। फिर सिर धंधा नित मार, हमेशा अपने सिर विच इसे धंधे विच बीमार खाता रहता है, दुखी रहता है। दूजे भाव भाव संसे जे सुते ने क्या कभी जागते नहीं, उन्होंने कोई जगाने की कोशिश भी करे तद भी नहीं जागते। उन्होंने समझ ये मन अंदर मत समझो कि इन्हों समझाया जा सकता है, जागते नहीं। दूजे भाए सुते कभी ना जागे, माया मोह पिया। फिर कह लगे उन्हें दी निशानी की नाम ना चेते, शब्द ना विचारे, ना ओ नाम नाल जुड़ते गुणा नाल जुड़ते, ना ओ शब्द दी विचार कर सकते। कह लगे यो मनमुख का विचार, ये मनमुख की निशानी। गुरु नानक पंच नानक सुनो जन पाए, कहने लगे मैं मनमुख की आदत मनमुख का सुभाव दसना, उनके अंदर संसार ही संसार भी ठीक नहीं है, ठीक नहीं। इवन चलता चलता वो इतों तक आ जाता है श्री गुरु ग्रंथ साहब भी ठीक नहीं, गुरु से भी संसार करना है, क्योंकि वो शब्द की विचार में नहीं ना जाता, और वो ये ख्याल नहीं करता कि शब्द की गहराई में है कि कुछ समय तो यह लड़ी शुरू की थी। श्री गुरु ग्रंथ साहब पातशाह जी के संबंध में उंगल उठाने वाले लोगों के जेड़े जेड़े सवाल ने उन्होंने जवाब दिए, शब्द की विचार कोई नहीं। कहते हैं श्री गुरु ग्रंथ साहब भी अश्लीलता है, उस अश्लीलता के लफज जेड़े ने बकायदा तुकां विचों आप वालों लभ के भेजते हैं। मैं जो उन्होंने तुकां की तुहाडे नाल उन्होंने लाइनों की सांझ करना चाहना जो भेजते हैं, उन्होंने एक तुक है अश्लीलता समझते हैं, उन्होंने पता हो गया कहानी के मुताबिक गुरु ने केड़े संखेप लफ्जों में उदाहरण एग्जाम्पल भी दिखती है, अश्लील लफज भी कोई नहीं वर्तन दिता। आज तो फर्क है गुरबाणी का, एक एग्जाम्पल केवल एग्जाम्पल दिखती है कि देखो उन्होंने सजा मिली। गौतम की पत्नी उन्हों देख के इंद्र लुभाए मन होया, सह शरीर चेन भाग हुए तामन पछुताया, पछतावा होया है, सजा मिलने की देर से पछतावा होया, गुना तो गुना है। जो शरीर से हजार चेन पग हो गए अपने आप में शर्मिंदा होता, लुका नहीं सी सकता शरीर कि लुका, ऐसा गुनाह कर बैठा, इस गुनाह को किवें धोवां, पछतावा।
ਬਸ ਇੱਕ ਲਾਈਨ ਵਿੱਚ ਪੂਰਾ ਇਤਿਹਾਸ ਦੇ ਦਿੱਤਾ। ਹੁਣ ਇਹਨੇ ਇਸ ਲਾਈਨ ਨੂੰ ਤੁਸੀਂ ਅਸ਼ਲੀਲ ਕਿਵੇਂ ਕਰੋ। ਹੁਣ ਮੈਂ ਦੂਜੇ ਪਾਸੇ ਜਾਣਾ ਚਾਹੁੰਦਾ, ਨਾਲ ਤੁਹਾਡੇ ਸਾਹਮਣੇ ਰੱਖਣਾ ਚਾਹੁੰਦਾ। ਇਸੇ ਕਹਾਣੀ ਨੂੰ ਦੂਜੇ ਗ੍ਰੰਥਾਂ ਚ ਪੜ੍ਹੋ, ਇਹਨੂੰ ਅਸ਼ਲੀਲ ਲੱਗਦੇ ਹੁੰਦੇ ਜਿਹਨੇ ਇੱਕ ਲਾਈਨ ਵਿੱਚ ਪੂਰੀ ਕਹਾਣੀ ਬਿਨਾਂ ਕਿਸੇ ਅਸ਼ਲੀਲ ਲਫ਼ਜ਼ ਵਰਤੇ ਦੇ ਤੁਹਾਡੇ ਨਾਲ ਸਾਂਝੀ ਕਰ ਲਈ। ਮੈਂ ਇਸੇ ਲਈ ਸਟੇਜ 'ਤੇ ਇਹ ਤੁਕ ਪੜ੍ਹ ਸਕਿਆ, ਜੇ ਅਸ਼ਲੀਲ ਹੁੰਦੀ ਮੈਂ ਪੜ੍ਹ ਵੀ ਨਾ ਸਕਦਾ, ਸਾਂਝੀ ਕਰ ਸਕਦਾ। ਉਹਨਾਂ ਨੇ ਮੈਨੂੰ ਇਹ ਲਿਖ ਕੇ ਭੇਜੀ, ਇਹ ਅਸ਼ਲੀਲ। ਹੁਣ ਦੂਜੇ ਪਾਸੇ ਇਸੇ ਕਹਾਣੀ ਨੂੰ ਉਸ ਗ੍ਰੰਥ ਵਿੱਚ ਪੜ੍ਹੋ, ਮੇਰੇ ਵਸ ਨੇ ਬਲਕਿ ਉਹਨਾਂ ਤਸੀਂ ਨਿਰੀ, ਇਸ ਦੇ ਵਿੱਚ ਅਸ਼ਲੀਲਤਾ ਹੀ ਨਹੀਂ ਭਰੀ, ਇਸ ਕਹਾਣੀ ਦਾ ਰੂਪ ਰੇਖਾ ਹੀ ਬਦਲ ਦਿੱਤੀ ਹੈ। ਅੱਜ ਤੱਕ ਉਸ ਕਿਸਮ ਦੀ ਰੂਪ ਰੇਖਾ ਨਹੀਂ ਕਿੱਥੇ ਸੁਣੀ ਸੀ। ਭਾਈ ਗੁਰਦਾਸ ਜੀ ਨੇ ਵੀ ਨਹੀਂ ਆਖੀ, ਸ੍ਰੀ ਗੁਰੂ ਗ੍ਰੰਥ ਸਾਹਿਬ ਨੇ ਵੀ ਨਹੀਂ ਆਖੀ। ਈਵਨ ਸ੍ਰੀ ਗੁਰੂ ਭਗਤ ਮਾਲਾ ਖਵਾਉਣ ਵਾਲੇ, ਉਹਦੇ 'ਚ ਵੀ ਬਹੁਤ ਤੁਹਾਡੇ ਸਾਹਮਣੇ ਰੱਖਾਂ ਸਮੇਂ ਨਾਲ, ਪਰ ਉਹਨੇ ਵੀ ਉਸ ਕਹਾਣੀ ਦੀ ਦਾ ਬੇਸ ਨਹੀਂ ਬਦਲਿਆ। ਗੱਲ ਉੱਥੇ ਰਹੀ ਤਿਸ ਲੇਖ ਇੰਦਰ ਨੂੰ ਪਾਇਆ, ਇੰਦਰ ਦਾ ਗੁਨਾਹ ਹੈ, ਉਹਨੇ ਕਰ ਦਿੱਤਾ, ਉਹਨੂੰ ਸਜ਼ਾ ਮਿਲੀ। ਪਰ ਉਸ ਗ੍ਰੰਥ ਵਿੱਚ ਉਸਦੇ ਉਲਟ ਕਰ ਦਿੱਤਾ ਗਿਆ, ਕਿਉਂਕਿ ਸਾਰਾ ਦੋਸ਼ ਇਸਤਰੀ ਜਾਤੀ ਤੇ ਥੱਪ ਨੇ, ਗੁਨਾਹਗਾਰ ਉਸਨੂੰ ਸਾਬਤ ਕਰਨਾ। ਇਸ ਲਈ ਉੱਥੇ ਇਹ ਕਰ ਦਿੱਤਾ ਗਿਆ ਕਿ ਇੰਦਰ ਦੇਵਤਿਆਂ ਦੇ ਨਾਲ ਜਿਸ ਵੇਲੇ ਗੌਤਮ ਦੇ ਘਰ ਕਿਸੇ ਕਾਲ ਦੇ ਲਈ ਮਿਲਣ ਆਇਆ, ਤੇ ਜਿੱਥੇ ਇੰਦਰ ਨੇ ਅਹਿਲਿਆ ਨੂੰ ਦੇਖਿਆ, ਉੱਥੇ ਅਹਿਲਿਆ ਨੇ ਇੰਦਰ ਨੂੰ ਦੇਖਿਆ, ਉਹ ਲੁਭਾਏਮਾਨ ਹੋ ਗਏ। ਉਲਟਾ ਪੜ੍ਹ ਕੇ ਦੇਖ ਲਿਓ, ਮੈਂ ਤੁਹਾਨੂੰ ਕੀਤੀ। ਮੈਂ ਉਹ ਕੁਛ ਗੱਲ ਤੁਹਾਡੇ ਨਾਲ ਸਾਂਝੀ ਕਰਨਾ ਚਾਹੁੰਦਾ ਜਿਹੜੀ ਤੁਹਾਨੂੰ ਦਿਖਾ ਵੀ ਸਕਾਂ। ਪੜ੍ਹ ਕੇ ਦੇਖ ਲਿਓ, ਇੱਥੋਂ ਤੱਕ ਲੁਭਾਏਮਨ ਹੋਈ ਕਿ ਜਿਸ ਦਿਨ ਦਾ ਇਹ ਪਾਪ ਦਾ ਜ਼ਿਕਰ ਜਿਹੜਾ ਗੁਰੂ ਨੇ ਕੇਵਲ ਸੁਥਰੇ ਲਫ਼ਜ਼ਾਂ ਵਿੱਚ ਇੱਕ ਲਾਈਨ ਵਿੱਚ ਖਤਮ ਕਰ ਦਿੱਤਾ, ਉੱਥੇ ਇਹ ਹੈ ਕਿ ਉਸ ਦਿਨ ਆਪਣੇ ਪਤੀ ਨੂੰ ਗੌਤਮ ਨੂੰ ਜਿਸ ਵੇਲੇ ਉਹ ਨਦੀ 'ਤੇ ਇਸ਼ਨਾਨ ਕਰਨ ਗਿਆ, ਉਸ ਵੇਲੇ ਆਪਣੀ ਸਹੇਲੀ ਭੇਜ ਕੇ ਇੰਦਰ ਨੂੰ ਆਪ ਬੁਲਾਇਆ ਹੈ, ਲਿਆ ਹੈ, ਸਭ ਕੁਝ ਬਦਲ ਦਿੱਤਾ। ਪਰ ਤੁਮ ਚਲਾਉਂਦੇ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ, ਜਿਹਨੇ ਇੱਕ ਲਾਈਨ ਅੰਦਰ ਇੱਕ ਸਮੁੱਚੇ ਲਫ਼ਜ਼ ਕਹਿ ਅਸ਼ਲੀਲਤਾ ਵਾਲੀ ਗੱਲ, ਔਰ ਉਹ ਵੀ ਕ੍ਰਿਸ਼ਨ ਦੀ ਗੱਲ ਉਹਦੀ ਨਿਸ਼ਾਨੀ ਦੱਸਣ ਵਾਸਤੇ, ਕਿਉਂਕਿ ਇਸ ਸਲੋਕ ਵਿੱਚ ਇਹ ਸ੍ਰੀ ਆਸਾ ਜੀ ਦੀ ਵਾਰ ਦਾ ਸਲੋਕ ਹੈ। ਇਹਦੇ ਅਰਦਾਸ ਸੰਪੂਰਨ ਆਸਾ ਦੀ ਵਾਰ ਦੇ ਕੀਰਤਨ ਵਿੱਚ ਵੀ ਕਰ ਚੁੱਕਾ।
ਉਹਦੀਆਂ ਵੀਡੀਓ ਟੇਪਾਂ ਬਣੀਆਂ ਹੁੰਦੀਆਂ। ਉਹਦੇ ਵਿੱਚ ਚਾਰੇ ਵੇਦਾਂ ਦਾ ਮਸਲਾ ਹੈ ਜੇ ਯੁਗਾਂ ਦੇ ਹਿਸਾਬ ਨਾਲ। ਦੇਖੋ ਗੁਰੂ, ਕਿਉਂਕਿ ਯੁਗ ਨੂੰ ਲਫ਼ਜ਼ ਨੂੰ ਨਹੀਂ ਮੰਨਦਾ ਕਿ ਵੱਖਰੇ ਵੱਖਰੇ ਯੁਗ ਨੇ। ਗੁਰੂ ਨੇ ਇਸ ਗੱਲ ਦਾ ਫੈਸਲਾ ਕਰ, ਸੋਈ ਚੰਦ ਚੜ੍ਹੇ ਸੇ ਤਾਰੇ, ਸਹੀ ਦੁਨੀਆ ਤਪਤ ਰਹੇ, ਸਾ ਧਰਤੀ ਸਭ ਪਵਨ ਚਲਾਰੇ, ਯੁਗ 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 ਜੀ ਖੇਲੇ ਖਾਇਬ ਕੈਸੇ। ਲੱਗੇ ਯੁਗ ਬਦਲ ਗਿਆ ਜੀ, ਤਾਰੇ ਬਦਲ ਗਏ ਨੇ, ਯੁਗ ਬਦਲ ਗਿਆ ਜੀ, ਕੀ ਅਸਮਾਨ ਬਦਲ ਗਿਆ, ਸੂਰਜ ਤੇ ਚੰਦਰਮਾ ਬਦਲ ਗਏ ਨੇ, ਉਹੀ ਧਰਤੀ ਹੈ, ਉਹੀ ਅਸਮਾਨ ਹੈ, ਉਹੀ ਸੂਰਜ ਹੈ, ਤੇ ਬਦਲਦਾ ਕੀ ਹੈ ਜਿਹਨੂੰ ਕਹਿੰਦੇ ਨੇ ਯੁਗ ਬਦਲ ਗਏ। ਗੁਰੂ ਦੱਸਦਾ ਕਹਿਣ ਲੱਗੇ, ਮਨੁੱਖੀ ਸੁਭਾਅ ਜਦੋਂ ਬਦਲਦੇ ਨੇ ਉਦੋਂ ਮਨੁੱਖ ਦੇ ਅੰਦਰ ਦਾ ਯੁੱਗ ਬਦਲਦਾ ਹੈ। ਕਈ ਵਾਰੀ ਤਾਂ ਮਨੁੱਖ ਦੇ ਅੰਦਰ ਇੱਕ ਇੱਕ ਦਿਨ ਵਿੱਚ ਚਾਰ ਚਾਰ ਯੁੱਗ ਬਦਲਦੇ ਨੇ। ਕਦੇ ਦਇਆਵਾਨ ਹੋ ਜਾਂਦਾ, ਕਦੇ ਕ੍ਰੋਧੀ ਹੋ ਜਾਂਦਾ, ਕਦੇ ਲੋਭੀ ਹੋ ਜਾਂਦਾ। ਜਿਹੜਾ ਅੰਦਰ ਦਾ ਵਿਚਾਰ ਬਦਲੇ ਬਸ ਯੁੱਗ ਬਦਲ ਗਏ, ਸਮਾਂ ਬਦਲ ਗਏ। ਗੁਰੂ ਦੀ ਸਿਧਾਂਤੇ ਹੁਣ ਉੱਥੇ ਦੋ ਜਿਹੜੇ ਨੇ ਜਿਹੜੀ ਗੱਲ ਮੈਂ ਤੁਹਾਡੇ ਨਾਲ ਸਾਂਝੀ ਕਰਨਾ ਚਾਹੁੰਦਾ। ਇਹਨਾਂ ਚਾਰੇ ਵੇਦਾਂ ਦਾ ਨਾਮ ਲੱਗਣ ਲੱਗਿਆ ਚਾਰ ਯੁਗਾਂ ਦਾ ਨਾਮ ਨਾਲ ਸੰਬੰਧਿਤ ਨਹੀਂ ਕੀਤਾ। ਹੁਣ ਤੁਸੀਂ ਦੇਖਿਓ ਇਹਦੇ ਵਿੱਚ ਚਾਰ ਯੁਗਾਂ ਦਾ ਨਾਮ ਨਹੀਂ ਸੰਬੰਧਿਤ ਕੀਤਾ, ਬਲਕਿ ਚਾਰ ਵੇਦਾਂ ਦਾ ਨਾਮ ਸੰਬੰਧਿਤ ਕੀਤਾ, ਜਿਹਦੇ ਵਿੱਚ ਦੋ ਵੇਦ ਉਹ ਨੇ ਜਿਹੜੇ ਵਕਤ ਦੇ ਦੋ ਰਾਜੇ ਅਵਤਾਰਾਂ ਦੇ ਨੇ, ਔਰ ਉਹਨਾਂ ਦੇ ਨਾਮ 'ਤੇ ਹੀ ਬ੍ਰਾਹਮਣ ਨੇ ਵੇਦਾਂ ਦਾ ਨਾਮ ਰੱਖ ਲਿਆ। ਵੇਦ ਉਹਨਾਂ ਨੂੰ ਸਮਰਪਣ ਕੀਤੇ ਕਿਸੇ ਰੱਬ ਨੂੰ ਨੇ। ਕਹਿਣ ਲੱਗੇ, ਸ਼ਾਮ ਕਹੇ ਸਤੰਬਰ ਸੋਮੇ, ਸਤੰਬਰ ਵਕਤ ਦਾ ਅਵਤਾਰ ਮੰਨਦੇ ਨੇ, ਉਹਦੇ ਨਾਂ ਤੇ ਸ਼ਾਮ ਵੇਦ ਬਣ ਗਿਆ। ਰਾਮ ਕਿਉਂਕਿ ਵਕਤ ਦਾ ਅਵਤਾਰ ਮੰਨਦੇ ਨੇ, ਉਹਦੇ ਨਾਂ ਤੇ ਰਿਗਵੇਦ ਬਣ ਗਿਆ, ਰਾਣਾ ਉਧਰੋਂ ਲੈ ਲਿਆ। ਯਾਦਵ ਕੁਲ ਵਿੱਚ ਪੈਦਾ ਹੋਣ ਵਾਲਾ ਕ੍ਰਿਸ਼ਨ, ਉਹਨੂੰ ਕਿਉਂਕਿ ਵਕਤ ਦਾ ਅਵਤਾਰ ਬਣਾ ਲਿਆ ਬ੍ਰਾਹਮਣ ਨੇ, ਇਸ ਲਈ ਜੁਜਰ ਵੇਦ ਉਹਦੇ ਤੋਂ ਲੈ ਲਿਆ, ਉਸੇ ਦੇ ਨਾਂ ਤੇ ਜੱਜਾ ਲੈ ਲਿਆ। ਤੇ ਜਦੋਂ ਯੁੱਗ ਬਦਲਿਆ, ਇਸਲਾਮੀ ਮੁਗਲ ਰਾਜ ਆ ਗਿਆ ਇਸ ਧਰਤੀ ਤੇ, ਉਦੋਂ ਨਾ ਕੋਈ ਰਾਮ ਕਹਿ ਸਕਦਾ ਸੀ, ਉਦੋਂ ਨਾ ਕੋਈ ਸਿਆਮ ਕਹਿ ਸਕਦਾ ਸੀ, ਉਦੋਂ ਕਹਿੰਦੇ ਸਨ ਸਿਰਫ ਅੱਲਾ ਹੀ ਆਖੋ। ਕਹਾਵਤ ਬਣੀ ਹੋਈ ਹੈ ਕਿ ਗੁੜ ਲਫ਼ਜ਼ ਵੀ ਬੰਦ ਕਰ ਦਿੱਤਾ, ਵੀ ਕਿਤੇ ਗੁੜ ਦੇ ਬਹਾਨੇ ਗੁਰੂ ਨੂੰ ਆਖ ਲਵੇ। ਕਹਿਣ ਲੱਗੇ ਇਸੇ ਤਰ੍ਹਾਂ, ਕੱਲ ਮੈਂ ਵੇਦ ਅਥਰਬਨ ਹੁਆ, ਨਾ ਖੁਦਾਈ ਅੱਲੋ ਭਇਆ, ਨਾ ਬਦਲ ਕੇ ਵਕਤ ਦੇ ਉਤਾਰ। ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ। ਹੁਣ ਇੱਥੇ ਕ੍ਰਿਸ਼ਨ ਦੀ ਗੱਲ ਕਰ ਰਹੇ ਨੇ ਤੇ ਉਹਦੀ ਨਿਸ਼ਾਨੀ ਦੱਸਣੀ, ਜਿਵੇਂ ਸ਼ਿਆਮ ਵੇਦ ਦਾ ਜਿਹੜਾ ਅਵਤਾਰ ਹੈ ਉਦੋਂ ਸਤੰਬਰ ਹੈ, ਉਹ ਪੀਲੇ ਕੱਪੜੇ ਪਾਉਂਦਾ, ਚਿੱਟੇ ਕੱਪੜੇ ਪਾਉਂਦਾ, ਪੀਤੰਬਰ ਹੈ ਪੀਲੇ ਕੱਪੜੇ ਪਾਉਂਦਾ, ਸਤੰਬਰ ਹੈ ਚਿੱਟੇ ਕੱਪੜੇ ਪਾਉਂਦਾ, ਨੀਲੰਬਰ ਹੈ ਨੀਲੇ ਕੱਪੜੇ ਪਾਉਂਦਾ, ਕੱਪੜਿਆਂ ਦੇ ਨਾਮ ਅੰਬਰ ਕਹਿੰਦੇ ਕੱਪੜੇ ਨੂੰ, ਉਹ ਸਤੰਬਰ ਹੈ ਚਿੱਟੇ ਕੱਪੜੇ ਪਾਉਂਦਾ, ਜਿਹੜਾ ਉਹਨਾਂ ਦਾ ਉਸ ਵਕਤ ਦਾ ਅਵਤਾਰ ਜਿਹਨੂੰ ਬ੍ਰਾਹਮਣ ਨੇ ਨਿਸ਼ਚਿਤ ਕੀਤਾ। ਕਿਉਂਕਿ ਇੱਥੇ ਵੀ ਲਫ਼ਜ਼ ਨੇ ਕਿ ਇਹ ਰਾਜੇ ਜਿਹੜੇ ਸਨ ਉਹਨਾਂ ਨੂੰ ਅਵਤਾਰ ਥਾਪ ਕੇ ਉਹਨਾਂ ਦੀ ਮਹਾਨਤਾ ਲੈਣੀ, ਇਹ ਰਾਜੇ ਨਾਲ ਮਿਲ ਕੇ ਕੰਮ ਚੱਲਣ ਦਾ ਕੰਮ ਅੱਜ ਤੋਂ ਨਹੀਂ, ਅੱਜ ਵੀ ਹੁੰਦਾ ਕਿ ਤਖ਼ਤ ਸਾਹਿਬ ਤੋਂ ਵਕਤ ਦੇ ਰਾਜੇ ਨੂੰ ਮਹਾਨ ਸਿੱਖ ਆਖਣ ਦਾ ਖਿਤਾਬ ਦਿੱਤਾ ਜਾਂਦਾ ਹੈ। ਤੇ ਗੁਰੂ ਨੇ ਬਾਣੀ ਵਿੱਚ ਪਹਿਲਾਂ ਕਹਿ ਦਿੱਤਾ, ਕਹਿਣ ਲੱਗੇ ਜੁਗੇ ਜੁਗੇ ਕੇ ਰਾਜੇ ਦੀਏ ਗਾਏ ਕਰ ਅਵਤਾਰੀ। ਸਮੇਂ ਸਮੇਂ ਨਾਲ ਜਿਹੜੇ ਰਾਜੇ ਪੈਦਾ ਹੋਏ ਨਾ, ਉਹਨਾਂ ਰਾਜਿਆਂ ਦੇ ਨਾਲ ਮਿਲ ਕੇ ਬ੍ਰਾਹਮਣ ਨੇ ਉਹਨਾਂ ਨੂੰ ਅਵਤਾਰ ਬਣਾ ਕੇ ਗਾਉਣਾ ਸ਼ੁਰੂ ਕਰ ਦਿੱਤਾ, ਉਹਨਾਂ ਦੀ ਮਹਾਨਤਾ ਬਣਾ ਦਿੱਤੀ। ਹੁਣ ਉਹਦੇ ਵਿੱਚ ਹੈ ਕ੍ਰਿਸ਼ਨ ਜਿਹੜਾ ਯਾਦਵ ਕੁਲ ਵਿੱਚ ਪੈਦਾ ਹੋਇਆ, ਤੇ ਕਹਿਣ ਲੱਗੇ ਮੈਂ ਉਹਦੀ ਤੁਹਾਨੂੰ ਨਿਸ਼ਾਨੀ ਦੱਸਣਾ, ਕੇਵਲ ਨਿਸ਼ਾਨੀ ਦੱਸ ਰਹੇ ਨੇ, ਤੇ ਨਿਸ਼ਾਨੀ ਕਿਹੜੀ ਸੰਖੇਪ ਵਿੱਚ ਦੱਸ ਰਹੇ ਨੇ, ਕੋਈ ਅਸ਼ਲੀਲਕ ਲਫ਼ਜ਼ ਨਹੀਂ। ਕਹਿਣ ਲੱਗੇ ਉਹਦੀ ਨਿਸ਼ਾਨੀ ਕੀ ਹੈ, ਜੋ ਜੋ ਮੈਂ ਜੋਰ ਛਲੀ ਚੰਦਰਾ ਵਲ ਕਾਨ ਕ੍ਰਿਸ਼ਨ ਜਾਦੂ ਪਾਇਆ, ਯੁਜਰਵੇਦ ਦਾ ਅਵਤਾਰ,
युद्ध में जो छली चंद्रावल कान पेशन जादू भया पार जात गोपी ले आया जिनने चंद्रावील चंद्रावली छड़िया ते सत्य भरमा वास्ते स्वर्ग विचो इंद्र दे बाग विचो पार जात दरखत वट जो उना दा विथासी होंदी है निशानी सत्य भरमा वास्ते इंद्र दे बाग विचो ਜਿਹੜਾ ਪਾਰ ਜਾਤ ਦਾ ਦਰਖਤ ਸੀ ਉਹਨੂੰ ਉੱਥੋਂ ਖੋਹ ਕੇ ਜ਼ਬਰਨ ਲੈ ਆਇਆ ਤੇ ਲਿਆ ਕੇ ਸੱਤ ਭਾਵਾਂ ਦੇ ਬਾਗ ਵਿੱਚ ਲਗਾ ਦਿੱਤਾ ਤੇ ਉਸ ਬਿਨੇ ਬਿੰਦਰਾ ਬਣ ਵਿੱਚ ਆਪਣੇ ਕੌਤਕ ਕੀਤੇ ਖੇਡ ਚਾਹੇ ਹੁਣ ਤੁਸੀਂ ਦੱਸੋ ਇਹਨਾਂ ਸਾਰੇ ਲਫ਼ਜ਼ਾਂ ਜਿਹੜੇ ਦੇ ਅਰਥ ਜਿਹਦੇ ਤੋਂ ਬਿਨਾਂ ਅਰਥ ਕੋਈ ਹੋਰ ਹੋਣ ਤਦ ਵੀ ਮੈਂ ਪੜ੍ਹਾ ਸਕਦਾ ਪੜ੍ਹ ਸਕਦੇ ਤੇ ਦੱਸਿਓ ਇਹਦੇ ਲਫ਼ਜ਼ਾਂ ਵਿੱਚ ਜਾਣ ਦੇ ਅਰਥਾਂ ਵਿੱਚ ਕੋਈ ਅਸ਼ਲੀਲਤਾ ਕਹਿਣ ਲੱਗੇ ਜੁਝ ਮੈਂ ਜੋ ਛਲੀ ਚੰਦਰਾਵਲ ਕਾਨ ਕ੍ਰਿਸ਼ਨ ਜਾਦਵ ਭਇਆ ਪਾਰ ਜਾਤ ਗੋਪੀ ਲੈ ਆਇਆ ਬਿੰਦਰਾ ਬਨ ਮੈਂ ਰੰਗ ਕੀਆ ਇਹਦੇ ਵਿੱਚ ਦੱਸੋ ਅਸ਼ਲੀਲਤਾ ਕਿਹੜੀ ਲੱਗਦੀ ਇਸੇ ਇਤਿਹਾਸ ਨੂੰ ਚੰਦਰਾਵਲ ਕਿਵੇਂ ਛੱਡਿਆ ਮੇਰੇ ਕੋਲ ਇੱਥੇ ਪਈ ਹੈ ਪੁਸਤਕ ਪੜ੍ਹ ਸਕਦੇ ਉਹਦਾ ਨਾਮ ਹੀ ਰੱਖ ਦਿੱਤਾ ਗਿਆ ਸ਼੍ਰੀ ਗੁਰੂ ਭਗਤ ਮਾਲਸਾ ਉੱਥੇ ਵੀ ਬੁਲਾ ਅੱਜ ਵੀ ਮੇਰੇ ਕੋਲ ਮੌਜੂਦ ਹੈ ਪੜ੍ਹ ਸਕਦਾ ਸ਼੍ਰੀ ਗੁਰੂ ਭਗਤ ਮਾਲ ਉਹਦੇ ਵਿੱਚ ਚੰਦਰਾਵਲੀ ਦਾ ਇਤਿਹਾਸ ਪੜ੍ਹ ਲਓ ਪੜ੍ਹਿਆ ਨਹੀਂ ਜਾਂਦਾ ਨਿਸ਼ਾਨੀ ਕ੍ਰਿਸ਼ਨ ਦੀ ਦੱਸੀ ਹੈ ਕਿ ਜੁਝ ਮੈਂ ਜੋਰ ਛਲੀ ਚੰਦਰਾਵਲ ਬਸ ਇਹਦੇ ਚ ਕੀ ਅਸ਼ਲੀਲਤਾ ਲਫ਼ ਭਰਿਆ ਲਫ਼ਜ਼ ਹੈ ਪਾਰ ਜਾਤ ਗੋਪੀ ਲਾਇਆ ਦੱਸੋ ਕਿਹੜਾ ਅਸ਼ਲੀਲ ਲਫ਼ਜ਼ ਹੈ ਤੁਸੀਂ ਆਖਦੇ ਹੋ ਸ੍ਰੀ ਗੁਰੂ ਗ੍ਰੰਥ ਸਾਹਿਬ ਚ ਵੀ ਆਹ ਲਾਈਨਾਂ ਜਿਹੜੀਆਂ ਨੇ ਅਸ਼ਲੀਲ ਨੇ ਲਿਖੇ ਭੇਜੀ ਗੱਲ ਕਿੱਡੀ ਅਜੀਬ ਗੱਲ ਹੈ ਜਿੱਥੇ ਅਸ਼ਲੀਲਤਾ ਹੈ ਉੱਥੇ ਤੁਸੀਂ ਮੱਥੇ ਟੇਕਦੇ ਹੋ ਇਹੋ ਹੀ ਇਤਿਹਾਸ ਇਹੋ ਕਹਾਣੀਆਂ ਜੇ ਚੰਦਰਾਵਲੀ ਦੀਆਂ ਇਹੋ ਹੀ ਕਹਾਣੀਆਂ ਜੇ ਪਰ ਜਦ ਗੋਪੀ ਲਿਆ ਦੀਆਂ ਇਹੋ ਕਹਾਣੀਆਂ ਜੇ ਕਦੇ ਗੌਤਮ ਨਾਲ ਅਹਿਲਿਆ ਦੀਆਂ ਤੁਸੀਂ ਉਹਨਾਂ ਗ੍ਰੰਥ ਉਸੇ ਗ੍ਰੰਥ ਵਿੱਚ ਪੜ੍ਹ ਲਓ ਮੈਂ ਕਿਉਂਕਿ ਤੁਹਾਡੇ ਨਾਲ ਉਸ ਨੂੰ ਸਾਂਝੇ ਨਹੀਂ ਕਰ ਸਕਦਾ ਇਹ ਮੇਰੀ ਮਜਬੂਰੀ ਹੈ ਕਿਉਂਕਿ ਉੱਥੇ ਅਸ਼ਲੀਲਤਾ ਹੈ ਖਿਆਲ ਕਰਿਓ ਜਿਵੇਂ ਗੁਰੂ ਨੇ ਬਾਣੀ ਵਿੱਚ ਆਖਿਆ ਨਾ ਨਾਮ ਨਾ ਚੇਤੇ ਸ਼ਬਦ ਨਾ ਵਿਚਾਰੇ ਇਹੋ ਮਨਮੁਖ ਦਾ ਵਿਚਾਰ ਮਨਮੁਖ ਦੀ ਵਿਚਾਰ ਉਹਦਾ ਸੁਭਾਅ ਹੋਈ ਤੇ ਕਹਿੰਦੇ ਨੇ ਹਰ ਨਾਮ ਨਾ ਪਾਇਆ ਬਿਥਾ ਚੰਗਾ ਉਹਨਾਂ ਨੂੰ ਨਾਮ ਨਹੀਂ ਚੰਗਾ ਲੱਗਦਾ ਨਾਮ ਨਹੀਂ ਲੈਣਾ ਚਾਹੁੰਦਾ ਤੁਹਾਡੇ ਵਿੱਚ ਬੜਾ ਪ੍ਰਚਲਿਤ ਬੜਾ ਸਤਿਕਾਰਿਆ ਜਾਣ ਵਾਲਾ ਵਿਦਵਾਨ ਉਹਨੇ ਵੀ ਆਪਣੀ ਟੇਪ ਵਿੱਚ ਇੱਕ ਥਾਂ ਤੇ ਪਤਾ ਨਹੀਂ ਕਿਸ ਪ੍ਰਭਾਵ ਥੱਲੇ ਇੱਕ ਲਫ਼ਜ਼ ਕਹਿ ਕਹਿਣ ਲੱਗਾ ਸੰਸਾਰ ਅੰਦਰ ਦੋ ਹੀ ਸ਼ਕਤੀਆਂ ਨੇ ਨਾਮ ਦੀ ਸ਼ਕਤੀ ਤੇ ਕਾਮ ਦੀ ਸ਼ਕਤੀ ਉਹਨੇ ਵੀ ਆਖਿਆ ਨਾਮ ਦੀ ਸ਼ਕਤੀ ਤੇ ਕਾਮ ਦੀ ਸ਼ਕਤੀ ਦੋਨੋਂ ਬਰਾਬਰ ਨੇ ਮਨਮੁਖ ਦੀ ਮਨ ਦੀ ਵਿਚਾਰ ਦੱਸਦੇ ਹਾਂ ਹਾਲਤ ਇਹ ਹੋ ਗਈ ਕਿ ਮਨੁੱਖ ਨੇ ਨਾਮ ਦਾ ਖਜ਼ਾਨਾ ਸ੍ਰੀ ਗੁਰੂ ਗ੍ਰੰਥ ਸਾਹਿਬ ਜਿੰਦਾ ਆਰੰਭ ਵੀ ਨਾਮ ਤੋਂ ਹੁੰਦਾ ਹੈ ਤੇ ਜਿੰਦਾ ਐਂਡ ਵੀ ਅਖੀਰ ਤੱਕ ਵੀ ਨਾਮ ਹੈ ਇੱਕ ਓਂਕਾਰ ਇੱਕ ਰੱਬੀ ਨਾਮ ਲੈ ਕੇ ਉਸ ਤੋਂ ਬਾਅਦ ਕੀ ਪੜ੍ਹਦੇ ਹੋ ਇੱਕ ਓਂਕਾਰ ਸਤਨਾਮ ਤੋਂ ਸ਼ੁਰੂ ਹੁੰਦਾ ਹੈ ਤੇ ਅਖੀਰਲੀ ਤੋਂ ਕਿਹੜੀ ਹੈ ਨਾਨਕ ਨਾਮ ਮਿਲਿਆ ਤਾਂ ਜੀਵਾਂ ਤਨ ਮਨ ਠੀਕ ਹੋਇਆ ਨਾਮ ਤੋਂ ਸ਼ੁਰੂ ਹੋਇਆ ਤੇ ਨਾਮ ਤੇ ਸਮਾਪਤ ਹੋਇਆ ਉਸ ਖਜ਼ਾਨੇ ਨੂੰ ਤੁਸੀਂ ਆਖਦੇ ਹੋ ਅਸ਼ਲੀਲ ਤੇ ਜਿਹੜਾ ਕਾਮ ਦਾ ਭਰਿਆ ਪਿਆ ਉਹਨੂੰ ਆਖਦੇ ਹੋ ਮੱਥੇ ਟੇਕਦੇ ਫੈਸਲਾ ਗੁਰੂ ਨਾਨਕ ਦਾ ਸਤਿਗੁਰੂ ਕਹਿੰਦੇ Hi.
ਹੁਣ ਉਹਨਾਂ ਨੂੰ ਮੈਂ ਵੀ ਚੰਗੀ ਲੱਗਦੀ ਹੈ। ਸੰਸੇ ਭਰਮ ਪੈਦਾ ਕਰਨਾ ਚਾਹੁੰਦੇ ਨੇ, ਸਿੱਖ ਨੂੰ ਪਤਾ ਹੋਵੇ, ਇਹਦੇ ਕੋਲ ਜਵਾਬ ਹੋਵੇ ਵੀ ਭਲਿਆ ਜੁਜਮੇ ਜੋਰ ਛਲੀ ਚੰਦਰਾ ਬਲਕਾਰ ਕ੍ਰਿਸ਼ਨ ਜਾਦਵ ਭਇਆ। ਇੰਨਾ ਸੰਖੇਪ ਪੂਰੀ ਕਹਾਣੀ ਨੂੰ ਕਹਿ ਕੇ ਬਿਨਾਂ ਕਿਸੇ ਅਸ਼ਲੀਲ ਲਫ਼ਜ਼ ਦੇ ਪੂਰੀ ਨਿਸ਼ਾਨੀ ਦੱਸ ਜਾਣੀ ਕਿ ਰਿਗਵੇਦ ਦਾ ਮਾਲਿਕ ਆਖਿਰ ਇਸ ਯੁੱਗ ਵਿੱਚ ਰਹਿਣ ਵਾਲਾ ਵਕਤ ਦਾ ਅਵਤਾਰ ਜਿਹਨੂੰ ਆਖਦੇ ਹੋ, ਕੇਵਲ ਉਸ ਵਕਤ ਦੇ ਰਾਜੇ ਨੂੰ ਅਵਤਾਰ ਮੰਨ ਲੈਣ ਨਾਲ ਵਿਸ਼ਵਾਸ ਕਰੋ ਇਹ ਕਹਾਣੀ ਖਤਮ ਨਹੀਂ ਹੋ ਜਾਂਦੀ। ਮੈਂ ਹੈਰਾਨ ਹੀ ਸੀ ਗੱਲ 'ਤੇ ਹੁੰਦਾ, ਬਲਕਿ ਇੱਥੋਂ ਤੱਕ ਕਈ ਵਾਰ ਹੈਰਾਨ ਹੁੰਦਾ ਵੀ ਇੱਕ ਪਾਸੇ ਇੰਦਰ ਨੂੰ ਤਾਂ ਸਜ਼ਾ ਦੱਸ ਦਿੱਤੀ ਗਈ, ਉਹ ਇੱਕ ਥਾਂ 'ਤੇ ਛਿੜਕਿਆ, ਇੰਦਰ ਦੀ ਸਜ਼ਾ ਦਾ ਜ਼ਿਕਰ ਹੋ ਗਿਆ, ਪਰ ਇਹੋ ਜਿਹੇ ਵਿਚਾਰ, ਇਹੋ ਜਿਹੇ ਗੁਨਾ ਸਮੇਤ ਚੰਦਰਾਵਲੀ ਦੇ ਜਿਹੜੀ ਕਹਾਣੀ ਗੁਰੂ ਨੇ ਨਹੀਂ ਲਿਖੀ, ਇਸ ਲਈ ਮੈਂ ਮੈਨੂੰ ਵੀ ਸੁਣਨ ਦੀ ਲੋੜ ਨਹੀਂ, ਤੁਸੀਂ ਪੜ੍ਹ ਸਕਦੇ ਹੋ ਉਹਨਾਂ ਦੇ ਗ੍ਰੰਥਾਂ ਵਿੱਚ ਜਿਹੜੀ ਪੜ੍ਹੀ ਨਹੀਂ ਜਾਂਦੀ, ਐਸੀ ਸ੍ਰੀ ਗੁਰੂ ਭਗਤ ਮਾਲ ਵਿੱਚ ਹੀ ਪੜ੍ਹ ਸਕਦੇ ਹੋ। ਬੜੀ ਅਜੀਬ ਗੱਲ ਹੈ, ਚੰਦਰਾਵਲੀ ਸਮੇਤ ਅਨੇਕਾਂ ਵਿਚਾਰ ਅਤੇ ਸਭ ਕੁਝ ਕਰਨ ਵਾਲੇ ਲਈ ਕੋਈ ਨਿਸ਼ਚਿਤ ਨਹੀਂ ਕੀਤੀ ਸਜ਼ਾ, ਦੱਸੋ ਉਹਨੂੰ ਭਗਵਾਨ ਅਸ ਦਿੱਤਾ ਜੁਗੇ ਜੁਗੇ ਕੇ ਰਾਜੇ ਕੀ ਹੈ ਗਾਵੇ ਗਾਵੇ ਕਰ ਦਿੱਤਾ ਨਹੀਂ ਹੁੰਦਾ ਕੋਈ, ਰਾਜਿਆਂ ਦਾ ਕੋਈ ਦੋਸ਼ ਥੋੜ੍ਹਾ ਹੁੰਦਾ, ਹੁਣ ਵੀ ਤਾਂ ਇਵੇਂ ਹੋ ਰਿਹਾ, ਉਹ ਤਾਂ ਮਹਾਨ ਸਿੱਖ ਨੇ, ਉਹ ਜਿੰਨੇ ਮਰਜ਼ੀ ਗੁਨਾਹ ਕਰ ਲੈਣ, ਲੋਕ ਫਾਈਲਾਂ ਲੈ ਕੇ ਜਾ ਰਹੇ ਨੇ ਬਾਰ ਬਾਰ ਅੰਦਰ, ਆਹ ਬਲਦੇਵ ਸਿੰਘ ਸਰਸਾ ਲੈ ਕੇ ਗਿਆ ਸੀ ਨਾ ਪਿੱਛੇ ਜਿਹੇ ਵਕਤ ਦੇ ਰਾਜੇ, ਇਹ ਨਹੀਂ ਸੁਣ ਸਕਦੇ ਸੀ, ਉਹਦੇ ਲਈ ਕੋਈ ਸਜ਼ਾ ਨਹੀਂ। ਇਹ ਕੁਝ ਉਦੋਂ ਹੋਇਆ ਇੰਦਰ ਗੁਨਾਹ ਕਰੇ ਸਜ਼ਾ ਹੈ, ਤੇ ਕ੍ਰਿਸ਼ਨ ਆਪਣੀ ਸਾਰੀ ਜ਼ਿੰਦਗੀ ਗੁਨਾਹ, ਰਾਜੇ ਇੱਕ ਮੈਂ ਕਰਾਂ ਰਾਜਿਆਂ ਦੀ ਲਾਈਫ ਜ਼ਿੰਦਗੀ ਦੀ ਜਿਹੜੀ ਹੁੰਦੀ ਹੈ ਉਹ ਆਪਣੇ ਤਾਕਤ ਅਤੇ ਸ਼ਕਤੀ ਨਾਲ ਤਾਂ ਦੁਨੀਆਂ ਤੋਂ ਮਾਣ ਸਨਮਾਨ ਬੜੇ ਵੱਡੇ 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 ਅਹੁਦੇ ਲੈ ਲੈਂਦੇ ਨੇ, ਹੁਣ ਵੀ ਮਿਲਦੇ ਨੇ, ਪਰ ਜੀਵਨ ਕਰਕੇ ਜਦੋਂ ਰਾਜ ਦਾ ਪ੍ਰਭਾਵ ਸ਼ਕਤੀ ਹੱਥ ਆਉਂਦੀ ਹੈ ਨਾ, ਕੋਈ ਵਿਰਲਾ ਹੀ ਬਚਦਾ ਇਹਨਾਂ ਵਿਚਾਰਾਂ ਤੋਂ ਅਤੇ ਬੁਰਾਈਆਂ ਤੋਂ। ਮੈਂ ਇਹ ਨਹੀਂ ਕਿ ਸਿਰਫ ਦੂਜੇ ਲਈ ਸੋਚਣਾ, ਆਪਣੇ ਪਰਿਵਾਰ ਘਰਾਂ ਲਈ ਵੀ ਸੋਚਣਾ, ਆਪਣੇ ਇਤਿਹਾਸ ਲਈ ਵੀ ਸੋਚਣਾ, ਤੁਸੀਂ ਪੜ੍ਹ ਲਓ ਇਤਿਹਾਸ ਮਹਾਰਾਜਾ ਰਣਜੀਤ ਸਿੰਘ ਦਾ, ਛੁਪਾ ਦਿਓਗੇ ਉਸ ਇਤਿਹਾਸ ਨੂੰ ਜਿੱਥੇ ਮੋਹਰਾਂ ਵਿਸਵਾਂ ਨਾਲ ਸੰਬੰਧ ਹੋ ਜਾਣ, ਜਿਹਦੇ ਲਈ ਅਕਾਲੀ ਫੂਲਾ ਸਿੰਘ ਨੇ ਬੁਲਾਇਆ, ਕਿਉਂਕਿ ਰਾਜ ਹੋ ਗਿਆ, ਰਾਜ ਆਤਾ, ਰਾਜ ਸ਼ਕਤੀ ਨੇ ਸਭ ਕੁਝ ਬਦਲ ਦਿੱਤਾ।
ਭਗਤ ਦੀ ਮੋਹਰਾਂ ਨਾਲ ਸੰਬੰਧ ਹੋ ਗਿਆ, ਉਹ ਛੱਡ ਦਿਓ। ਉਸ ਤੋਂ ਹੋਰ ਅੱਗੇ ਚਲੇ ਜਾਈਏ ਤਾਂ ਹੈਰਾਨ ਹੁੰਦੇ ਜਾਈਦੇ, ਮਹਾਰਾਜਾ ਭੁਪਿੰਦਰ ਸਿੰਘ ਦਾ ਇਤਿਹਾਸ ਪੜ੍ਹ ਲਓ, ਮਹਾਰਾਜਾ ਪਟਿਆਲਾ ਦਾ। ਵੀ ਜੀਵਨ ਰਾਜਿਆਂ ਨੂੰ ਭਗਵਾਨ ਬਣਾ ਦੇਣਾ ਇਹ ਬ੍ਰਾਹਮਣ ਦਾ ਹੀ ਕੰਮ ਹੈ। ਰਾਜਿਆਂ ਨੂੰ ਗੁਨਾਹ ਤੋਂ ਬਚਾਇਆ ਨਹੀਂ ਜਾ ਸਕਦਾ। ਅੱਜ ਵੀ ਰਾਜਿਆਂ ਨੂੰ ਭਗਵਾਨ ਅਤੇ ਰਾਜਿਆਂ ਨੂੰ ਵੱਡਾ ਸਿੱਖ ਬਣਾਇਆ ਗਿਆ, ਅਤੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜਿਹਦੇ ਵਿੱਚ ਸਿੱਖੀ ਹੈ, ਸਿਧਾਂਤ ਹੈ, ਗੁਰਮਤ ਹੈ, ਜੀਵਨ ਸ਼ੈਲੀ ਹੈ, ਉਹਨੂੰ ਆਖਿਆ ਜਾਂਦਾ ਇਹਦੇ ਵਿੱਚ ਅਸ਼ਲੀਲਤਾ ਹੈ। ਇਹ ਮਨਮੁੱਖ ਦਾ ਵਿਚਾਰ ਹੀ ਹੋ ਸਕਦਾ, ਕਿਸੇ ਗੁਰਸਿੱਖ ਦਾ ਨਹੀਂ ਹੋ ਸਕਦਾ। ਇਹਨਾਂ ਸ਼ਬਦਾਂ ਨਾਲ ਖਿਮਾ ਦਾ ਜਾ ਚੁੱਕਾ, ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ।